ਬਹੁਤ ਮੰਦਾ ਹੈਗਾ ਦੁਆਣਾ ਨੀ ਯਾਰ ਬਿਲਕੁਲ ਅਸਲ ਦੁਆਣੇ ਮੈਂ ਤੁਹਾਨੂੰ ਦਿਖਾਉਣਾ ਕਿ ਕਿਹੜੇ ਦੁਆਣੇ ਹੁੰਦੇ। ਇਹ ਵੇਖੋ ਇਹ ਦੁਆਣਾ, ਇਹ 6000 ਦੀ ਡੇਰੀ, ਇਹ 10 ਦਾਣੇ ਜਿਹੜੇ ਨੇ 6000 ਦੀ, ਇਹ 5 ਦਾਣੇ, 10 ਦਾਣੇ 5000 ਰੁਪਏ ਦੀ, ਇਹ ਵੀ 10 ਦਾਣੇ 5000 ਦੀ, ਇਹ 10 ਦਾਣੇ 7000 ਦੀ, ਇਹ 7000 ਦੀ, ਇਹ ਅੱਗੇ ਹੈ 10 ਦਾਣੇ 7500 ਦੇ। ਮਾਸ਼ਾਅੱਲਾ ਇਹ ਹਾਈ ਸਾਹਿਬ ਉਹਨਾਂ ਨੇ ਕਿਹਨਾਂ ਨੇ ਰੱਖੀ ਤੁਹਾਨੂੰ ਉਹਨਾਂ ਦਾ ਚਿਹਰਾ ਮਾਸ਼ਾਅੱਲਾ ਦੁਕਾਨ ਹੈ ਕਿ ਕਿਹਨਾਂ ਨੇ ਇਹ ਡੇਰੀਆਂ ਰੱਖੀਆਂ ਹੋਈਆਂ, ਤੇ ਤੁਹਾਡਾ ਦਿਲ ਖੁਸ਼ ਹੋ ਜਾਵੇ। ਇਹ ਬੈਠੇ ਹਨ ਹਾਈ ਸਾਹਿਬ, ਹਾਈ ਸਾਹਿਬ ਇਹ ਪੂਰੀ ਗੱਡੀ ਛਾਂਟ ਕੇ ਲਿਆ ਦੇ, ਛਾਂਟ ਕੇ ਦਾਣੇ ਵਿੱਚ ਲਿਆ ਦੇ। ਦੇਖੋ ਜੀ ਨਿੱਕਾ ਜਿਹਾ ਬੱਚਾ ਵੇਚਣ ਆਇਆ, ਤੂੰ ਵੀ ਢੇਰੀਆਂ ਲੈ ਕੇ ਵੇਚਣਾ। ਇਹ ਕਿੰਨੇ ਦੀ ਢੇਰੀ ਹੈ? 4500 ਰੁਪਏ ਦੀ। ਪੜਦਾ ਨਹੀਂ ਹੁੰਦਾ? ਪੜ ਲੈ ਖੁਦਾ ਦੇ ਬੰਦੇ, ਤੇਰੀ ਆਈ ਤਾਂ ਉਮਰ ਹੈ ਪੜਨ ਦੀ। ਕੀ ਮਸਲਾ ਹੈ? ਹੈਂ, ਅੰਮੀ ਨਹੀਂ ਹੈ ਤੇ ਵਾਲਦ, ਤੇ ਸਭ ਕੁਝ ਵਾਲਦ ਨੇ ਕਮਾ ਕੇ ਲਿਆਣਾ, ਅੰਮੀ ਤਾਂ ਫਿਰ ਜਿਹੜੀ ਨਾ ਉਹ ਤਾਂ ਠੀਕ ਹੈ ਨਾ। ਅੱਲਾਹ ਤਾਲਾ ਹਰ ਮਾਵਾਂ ਨਸੀਬ ਕਰੇ। ਦੇਖੋ ਜੇ ਬੱਚਾ ਕੀ ਕਹਿ ਰਿਹਾ, ਮੇਰੀ ਵਾਲਦਾ ਨਹੀਂ ਹੈ ਤੇ ਮੈਂ ਫਿਰ ਜਿਹੜਾ ਨਾ ਆਪਦੇ ਵਾਲਦ ਦੇ ਨਾਲ ਆ ਜਾਂਦਾ, ਉਹਨੇ ਤਾਂ ਡੇਰੀਆਂ ਲੈ ਕੇ ਨਾ ਇਹ ਵੇਚੀ ਦੇ ਭਾਈ ਉਹਨਾਂ ਦਾ ਬੱਚੇ ਦਾ ਬਾਅਦ ਜੇਲ ਕੋ ਜਸਕਾ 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 ਜੇਲ ਕੋ ਜ
ਯਾਰ ਟੀਕਾ ਕੋਈ ਵੀ ਨਹੀਂ ਟੀਕੇ ਲਾਉਂਦਾ ਭਟਕਾਣਾ ਨਹੀਂ ਪਏਗਾ ਛੁਰੀ ਮਾਰ ਲਓ ਪਹਿਲਾ ਤੋੜ ਦੂਜਾ ਤੋੜ ਤੀਜਾ ਤੋੜ ਨਹੀਂ ਪਹਿਲਾ ਤੋੜ ਮਾਸ਼ਾਅੱਲਾ ਕਿਸ ਤਰੀਕੇ ਆਵਾਮ ਇਸ ਗੱਡੀ ਤੇ ਬਿਲਕੁਲ ਸਹੀ ਆਵਾਮ ਖਰੀਦ ਪਤਾ ਨਹੀਂ ਉਹਨਾਂ ਦੋ ਗੱਡੀਆਂ ਦੁਆਣਾ ਖਵਾ ਫਿਰ ਜਾਗ ਜਾਂਦੇ ਜੇਲਾ ਤਾਂ ਕੁਛ ਖਵਾਏਗਾ ਨਹੀਂ ਤੂੰ ਨਾਲ ਪੇਟ ਜਾਏਗਾ ਨਹੀਂ ਤੂੰ ਕਿਵੇਂ ਬੋਲਣਗੇ ਲੈਵਰ ਬਾਬੇ ਨੂੰ ਕਾਵੜ ਆ ਗਈ ਹੈ ਖੁਸ਼ ਹੈ ਹੁਣ ਬਜ਼ੁਰਗਾਂ ਨੂੰ ਆ ਗਈ ਕਾਵੜ ਲਓ ਤੂੰ ਕਹਿੰਦਾ ਖਰੀਦਦੇ ਨੀ ਖਰੀਦਦੇ ਪੈ ਨੀ ਯਾਰ ਬਸ ਫਿਰ ਇਹ ਕੰਮ ਤੋਂ ਚੱਲਾ ਕਰ ਤੇਰੀਆਂ ਰੌਣਕਾਂ ਸਦਾ ਹੀ ਰਾਣੀਆਂ ਨੇ ਇਨਸ਼ਾਅੱਲਾ ਆਪਣੀ ਖੁਸ਼ੀ ਵੀ ਤਾਂ ਵਿੱਚ ਮਨਾ ਵੇਖਣ ਵਾਲਾ ਤੁਸੀਂ ਦੱਸੋ ਨਾ ਕੀ ਮਸਲਾ ਆਪਣੀ ਮਰਜ਼ੀ ਨਾਲ ਲੱਗੇ ਰਹਿੰਦੇ ਲਾਲਾ ਕਿੰਨੇ ਕਿੰਨੇ ਦਾ ਡੱਬਾ ਚੈਰੀ ਦਾ ਸਿਰਫ 200 ਦਾ ਬੜਾ ਸਸਤਾ ਲਾਇਆ ਹੈ ਯਾਰ ਨਹੀਂ ਨਹੀਂ ਦੋ ਨੰਬਰ ਚੈਰੀ ਹੁੰਦੀ ਨਹੀਂ ਲਿਖਣੀ ਹਲਕੀ ਥੋੜੀ ਜੀ ਅੱਛਾ ਅੱਛਾ ਸੌਦੇ ਦਾ ਫਰਕ ਹੁੰਦਾ ਹੈ ਦੇਖੋ ਜੀ ਹਲਕੀ ਵਾਲੀ ਮਹਿੰਗੀ ਚਾਲੇ ਚਾਲੇ ਚਾਲੇ
ਚੁੱਪ ਚੁੱਪ ਖੈਰ ਬਸ ਸਾਡਾ ਦੀ ਮਰਜ਼ੀ ਹੈ ਕੀ ਵਜ੍ਹਾ ਕੀ ਹੋ ਗਈ ਬਾਜ਼ਾਰ ਕਦੀ ਤੇਜ਼ ਹੋ ਜਾਂਦਾ ਕਦੀ ਮੰਦਾ ਹੋ ਜਾਂਦਾ ਇਹ ਜਾਂਦੀ ਵਾਰੀ ਮੰਦਾ ਹੋ ਗਿਆ ਮਸਲਾ ਹੋ ਗਿਆ ਹਰ ਬੰਦਾ ਕਹਿੰਦਾ ਜੀ ਅੱਜ ਦੁਆਣਾ ਮੰਦਾ ਹੈਗਾ ਵਪਾਰੀ ਜਿਹੜਾ ਨਾ ਪਰੇਸ਼ਾਨ ਹੋਇਆ ਪਤਾ ਨੀ ਕਿਸ ਵਜ੍ਹਾ ਤੇ ਇਹਨਾਂ ਦੀ ਲੜਾਈ ਆਪਸ ਪਤਾ ਨੀ ਕਿਉਂ ਲੜ ਪੈਣ ਯਾਰ ਆਪਸ ਮੇਰੀ ਗੱਲ ਸੁਣ ਸਿਆਲ ਸੱਜੀ ਏ ਮੇਰੀ ਗੱਲ ਸੁਣ
ਕੀ ਗੱਲ ਹੈ? ਅੱਜ ਪੰਜ ਹੀ ਗਰਮੇ ਬੈਠਾ ਭਾਈ ਜਾਨ, ਗਰਮੀ ਬਹੁਤ ਹੈ, ਗਾਹਕ ਨਹੀਂ ਹੈ, ਸੌਦਾ ਅੰਦਰ ਤੋਂ ਮਹਿੰਗਾ ਹੈ ਭਾਈ, ਗਾਹਕ ਨਹੀਂ ਹੈ, ਹਮ ਕਿਆ ਕਰ ਸਕਤੇ ਹੈ, ਹਮਾਰੀ ਮਜਬੂਰੀ ਹੈ ਬੇਚਣਾ, ਵੀ ਬੱਚੋ ਕਾ ਪੇਟ ਮੇਂ ਪੇਟ ਤੋ ਬਾਪ ਪਾਲ ਲੈਣਾ ਹੈ। ਸਹੀ ਹਮ ਇਹ ਨਹੀਂ ਕਹਤੇ, ਹਮ ਕਿਸੀ ਗਾਹਕ ਕੇ 200 ਰੁਪਏ ਕਿਲੋ ਬਾਹਰ ਵਿਕਤਾ ਹੈ, ਹਮ ਇਹ 250 ਕਾ ਜਾਣਾ ਦੇ ਰਹੇ ਹੈ। ਮਾਸ਼ਾਅੱਲਾ ਜੀ, ਗਰਮੇ ਹੈ, ਇਹ ਗਰਮੇ ਵੀ ਹੈ ਨਾ, ਹੁਣ ਜਿਹੜਾ ਨਾ ਇਹ ਤੋਂ ਅਫਗਾਨਿਸਤਾਨ ਵਾਲੀ ਸਾਈਡ ਤੇ ਆ ਰਹੇ ਹਨ। ਹਮ ਕਿਸੀ ਕੇ ਸਾਥ ਜਾਸਤੀ ਨਹੀਂ ਹੋਣੇ ਦੇਂਗੇ, ਜਿਤਨੇ ਗਾਹਕ ਆਤੇ ਹਮ ਉਸਕੋ ਮੁਹੱਬਤ ਸੇ ਸੌਦਾ ਦੇਤੇ ਹੈ। 250 ਕਾ ਦਾਣਾ, 250 ਕਾ ਦਾਣਾ ਵੇਚਣਾ ਹੈ। ਐਲਾਨ ਸਾਰੀ ਕਟੀ ਨਾਲੇ